السلام علیکم، میں ہتواری ہو سونیا ملتانی، تے میرے نال بیٹھن رضا ممتاز صاحب تے میری پوری ٹیم جن دے سارے رنگ پنجاب دے تک نظر آسن، تے سونا سہی ساری اج دی مہمان ہیں، بہت ہی سریلی آواز، بہت ہی پیاری سنگر مون پرویز صاحبہ، السلام علیکم۔ وعلیکم السلام، میں پنجابی بڑی اچھی بول رہی ہوں۔ میں تری سنے ماشاءاللہ تسا ایڈی سونی پنجابی، میں تو تری فین تھی گئی ہاں۔ بہت شکریہ، اجے تے پہلی گل ہی ہوئی ہے تے پہلی گل وچ فین ہوں۔ میں انہاں کو ریسرچ کیتے، اے پہلا اردو ہی بول دے سن۔ اچھا، جدوں انہاں نوں پتہ لگا کہ سارے رنگ پنجاب چ آنا انہاں نے ایز اے مہمان، فوراً انہاں نے مینوں فون کیتا کہ بابا جی کچھ دسو، اے بابا جی دیاں کراماتاں نے کہ فٹافٹ پنجابی بول رہے نے۔ ہاں نہیں، انہاں نوں اس دن پتہ بھی چلیا کہ سارے رنگ پنجاب دے نہیں، سارے کالے وی پنجاب دے نے۔ اے بابا جی دے کرامات نے، او کادے مرے تیرے کرامات نے، مینوں ہی کہی جاندا دعا کرو مینوں دبئی بلا لین۔ اچھا مون بھین، میرا ایک سوال ہے جی، کہ تساں اے دسو کہ تساں کڈن کولو گانا گاندے وے ریکی کو پھسدی پھسدی تے نہیں؟ تھوڑی بہت ہی، ایڈ پراپرلی نہیں آندی مینوں ایکچولی۔ یہ جو بھی ادھر گیسٹ آتا ہے اس کو ٹرانسلیٹ میں ہی کرتا ہوں، پریشان نہیں ہونا۔ ایسے لیے تے تہاڈا دیکھو نا نور کتنا آیا۔ بیسیکلی میں آپ کو یہ کہنا چاہ رہا ہوں، مرے پنجابی چ گل کر، بیسیکلی کی ہے؟ بیس کوٹ بھی پائی ہے، لاتے لات رکھی ہے، اس نے جڑا پیسے لے کے بیٹھ جاندا ہے۔ تے تساں ٹرانسلیشن کرو یا ول میں دوبارہ گال کراں؟ نہیں نہیں، میں ٹرانسلیٹ کرتا ہوں۔ یہ کہنا یہ چاہ رہی ہیں بھئی، آپ کب سے گانے میں آپ نے انٹرسٹنگ لیا ہے؟ انٹرسٹنگ میں ادھوں لیتا سی جدوں میں چھوٹی سی، میرے ٹیچر جڑے سی استاد عنایت علی خان، پٹیالہ گرانا جی۔ ہاں جی بالکل، پٹیالہ گرانے دا کیوں انتخاب کیتا، کنے گائیڈ کیتا کہ میں انہاں کولوں گانا سیکھنا چاہیے؟ میں اس چیز دے بارے شاید دسنا چاہواں گی، میں بہت چھوٹی سی، مینوں نہیں پتہ، وڈیاں تو آ رہا، پھپھو گا رہے سی، انہاں نوں استاد جڑے سی اسد امانت علی خان صاحب، وہ انہاں نوں سکھاندے سی، پھر حامد صاحب، اس تو بعد میرے گھر انہاں دی اے روٹین سی آن جان، مینوں نہیں پتہ کتھوں سٹارٹ کیتا، بٹ مینوں انہاں پتہ ہے کہ جدوں میرے تک آیا نا وہ انہاں دا اینڈ سی، انہاں نے کہ اس تو بعد میرا کوئی شاگرد نہیں ہوئے گا۔ اے پٹی صاحب ایک جگہ پر گان گئے، انہاں آکھے جی کیڑا گانا آنا ہے، آنے جی مکروز کرانا، قرضے اتنا چاہیا پورے کرانے۔ مون بہن اے دساؤ کہ تسا ماشاء اللہ اتنے بڑے استاد کو سیکھے ہوئے جی، تو انہوں کو کہڑے کہڑے راگ تسا سیکھے نا؟ میں انہوں کو جڑے جڑے راگ سیکھے نے، تسی انہوں نے مالکوس کہہ سکتے ہو، درباری کہہ سکتے ہو، انہوں نے گانا گایا برسات ہو گئی، بارش ہو گئی، دیا جل گیا، آگ لگ گئی، وہ تو لگی میرے نال، ویسے راستی ہے بیٹے، صوفہ بدل لے تو پرجائی دے دل تو میں اتر جانا ہی۔ بے استادے بیٹھے نے، نہ کام میں برکت ہے نہ اونج کوئی حرکت، جڑا تسی پنک کلر پایا نا ایدے چ بڑی برکت ہے، استاداں دا ادب کرن والی مقام ملدا، ویکھ لو اج کڈا مقام ہے۔ تے بابا تے کوئی پھل کری نہیں ملے، تے کوئی جڈن نہیں ملن، جوتیاں ملن زیادہ دی گل، انہاں دے دل نو تھو گئی ہے۔ میں بھی اپنے استاد واسطے 300 سال چیلا کیتا، اچھا پھر جا کے مقام حاصل ملیا، پھر جا کے لٹا بنیا۔ تے اگر اسی ویسٹیج ویکھیے تے باقاعدہ میوزک ایک ڈگری ہے، ڈگری ہے تے باقاعدہ ماسٹرز ہوندا ہے، پی ایچ ڈی لوکی کردے نے جی جی، لیکن چاہت فتح علی خان دے ایگزامپل ہے، او مطلب او دے گانے نو گانا کہنا ہی اٹ سیلف گانے دی توہین ہے۔ ہاں نہیں، ساڈے پاسے کیوں رہ رواج نہیں ہے بھی ہر بندہ جدی آواز اچھی ہو سمجھدا ہے کہ میں سنگر ہاں؟ علی صاحب ایک بڑا وڈا فلسفہ ہے، ایک تے چاہت فتح علی خان دی گل کر لیے جی جی، او گانا گاندا نہیں، او دے کولو گانا سرزد ہوندا ہے، یعنی کہ غلطی غلطی ہے۔ دوسرا اپنی آواز دا ادراک ہو جانا کہ میں کی کچھ جاننا، اے وی تے بہت وڈی بلیسنگ ہے نا خدا دی۔ ਅਸੀਂ ਅਗਰ ਇਸ ਤਰ੍ਹਾਂ ਦਾ ਮਿਊਜ਼ਿਕ ਇਸ ਤਰ੍ਹਾਂ ਦੇ ਮਸਖਸ਼ੁਦਾ ਲੋਕਾਂ ਨੂੰ ਅਸੀਂ ਤਾਰੀਫ ਕਰਨੇ ਆ ਔਰ ਦੇਖਨੇ ਆ, ਤੇ ਇਹਦਾ ਮਤਲਬ ਹੈ ਕਿ ਅਸੀਂ ਜਿਹੜਾ ਸਮਾਜੀ ਤੌਰ ਤੇ ਅਸੀਂ ਕੋਈ ਬਿਹਤਰ ਲੋਕ ਨਹੀਂ ਹੈ, ਇਹ ਸੁਸਾਇਟੀ ਸਾਡੀ ਦਿਨ ਬ ਦਿਨ ਥੱਲੇ ਤੋਂ ਥੱਲੇ ਜਾ ਰਹੀ ਹੈ। ਇਹਦੇ ਤੋਂ ਥੱਲੇ ਕੀ ਹੈ ਵੀ ਛੰਨੋ ਦਾ ਗਾਣਾ ਉਹਨੇ, ਛੰਨੋ ਛੰਨੋ ਮੰਨੋ ਮੰਨੋ ਬੰਨੋ ਬੰਨੋ ਯਾਰ, ਮਤਲਬ ਹਾਏ ਮੈਂ ਜਿਉਂਦੀ ਆਂ, ਮੈਨੂੰ ਵੀ ਹਾਸਾ ਆਉਂਦਾ ਹੈ। ਅੱਛਾ ਜੀ ਬੜੀ ਸਾਹਿਬ, ਜਿਹੜੀ ਤੁਸੀਂ ਗੱਲ ਕਰ ਰਹੇ ਹੋ ਨਾ ਅਲੀ ਜ਼ਫਰ ਦੇ ਗਾਣੇ ਦੀ, ਤੁਸੀਂ ਵੇਖੋ ਲਾਲਾ ਅਤਾਉਲਾ ਸਖੈਲਵੀ ਸਾਡੀ ਫੋਕ ਗੁਲਕਾਰਾਂ ਦਾ ਬਹੁਤ ਵੱਡਾ ਨਾਮ, ਬੜਾ ਨਾਮ ਹੋਇਆ ਜੀ, ਤੇ ਉਹਨਾਂ ਦਾ ਇੰਤਹਾਈ ਮਸ਼ਹੂਰ ਗਾਣਾ ਕਮੀਜ਼ ਤੇਰੀ ਗਾਲੀ। ਅੱਛਾ, ਮੇਰਾ ਖਿਆਲ ਹੈ ਕਿ ਇਹਨਾਂ ਦੀ ਮੌਜੂਦਗੀ 'ਚ, ਇੱਕ ਅੱਛੇ ਗਾਣ ਵਾਲੀ ਮੌਜੂਦਗੀ 'ਚ ਅਸੀਂ ਚਾਹਤ ਫਤਿਹ ਅਲੀ ਖਾਨ ਦਾ ਅਗਰ ਜ਼ਿਕਰ ਕਰ ਰਹੇ ਹਾਂ ਤਾਂ ਵੀ ਜ਼ਿਆਦਤੀ ਕਰ ਰਹੇ ਹਾਂ। ਕਿਹੜੀ ਏਡ ਸੀ ਲਾਈਕ, ਅਗਰ ਮੈਦਾਨ ਦੀ ਗੱਲ ਕਰ ਲਈਏ ਜਾਂ ਕੋਈ ਹੋਰ ਜਿਸ ਤੁਸੀਂ ਪ੍ਰੋਪਰ ਪਰਫਾਰਮ ਕੀਤਾ ਤੇ ਯੂ ਫੈਲਟ ਦੈਟ ਕਿ ਨਾਓ ਯੂ ਆਰ ਅ ਸਿੰਗਰ, ਉਹ ਕੀ ਏਜ ਸੀ? ਉਹ ਤੇ ਅੱਜ ਵੀ ਨਹੀਂ ਹੈ, ਮੈਂ ਤੇ ਅੱਜ ਵੀ, ਤੁਸੀਂ ਮੈਨੂੰ ਕਹੋਗੇ ਗਾਣਾ ਸੁਣਾਣਾ, ਮੇਰੀਆਂ ਸ਼ਾਇਦ ਅੰਦਰੋਂ ਸ਼ਿਵਰਿੰਗ ਹੋ ਰਹੀਆਂ ਹੋਣ, ਲੱਤਾਂ ਦਿਲ ਕੰਬ ਰਿਹਾ ਹੋਵੇ, ਔਰ ਮੈਂ ਦਿਲ 'ਚ ਇਹ ਦੁਆ ਕਰ ਰਹੀ ਹਾਂ ਕਿ ਮੇਰੀ ਇੱਜ਼ਤ ਰਹਿ ਜਾਵੇ। ਆਪਕੀ ਵੀ ਕਾਂਪੇ ਟਾਂਗ ਜਾਤੀ ਹੈ? ਹਾਂਜੀ, ਮੇਰੀ ਵੀ ਕਾਂਪੇ ਟਾਂਗ। ਪੁੱਛਣ ਜਾ ਰਹੇ ਸੀ ਕਿ ਬਕਾਇਦਾ ਇਸ ਫੀਲਡ ਨੂੰ ਅਪਣਾਇਆ? ਮੈਂ ਜਦੋਂ 10ਵੀਂ 'ਚ ਸੀ ਉਦੋਂ ਮੈਂ ਫੀਲਡ 'ਚ ਆਈ,
ਪਹਿਲਾ ਸ਼ੋਅ ਮੈਂ ਪੀਟੀਵੀ ਦਾ ਕੀਤਾ ਸੀ। ਮੈਟ੍ਰਿਕ ਦਾ ਗਾਣਾ ਤੁਸੀਂ ਦੱਸਦਾ, ਕੋਈ ਬੀਏ ਦਾ ਗਾਣਾ ਇੱਥੇ ਸੁਣਾ ਦਿਓ। ਵਾਹ, ਮੈਂ ਫੋਕ ਜਿਹੜਾ ਗਾਨੀ ਆ ਮੈਂ ਉਹਦਾ ਤੁਹਾਨੂੰ ਥੋੜਾ ਜਿਹਾ ਸੁਣਾ ਦਿੰਨੀ ਆ ਜੀ ਜੀ। ਔਰ ਪਲੀਜ਼ ਤੁਸੀਂ ਮੇਰੇ ਨਾਲ ਨਾ ਦੇਖ ਰਹਾ, ਮੇਰਾ ਹਾਸਾ ਨਿਕਲ ਰਿਹਾ। ਇਹ ਗਾਣਾ ਜਿਹੜਾ ਮੈਨੂੰ ਪਰਸਨਲੀ ਬਹੁਤ ਪਸੰਦ ਹੈ ਉਹ ਮੈਂ ਸੁਣਾਵਾਂਗੀ। ਜਿੰਨਾ ਮੈਨੂੰ ਤੂੰ ਸਤਾਇਆ, ਜਿੰਨਾ ਮੈਨੂੰ ਤੂੰ ਸਤਾਇਆ ਕੋਈ ਤੈਨੂੰ ਵੀ ਸਤਾਵੇ। ਅੱਲਾ ਕਰੇ ਤੇਰੀ ਕਿਸੇ ਨਾਲ ਅੱਖ ਲੜ ਜਾਵੇ। ਅੱਲਾ ਕਰੇ ਹੋ। ਇਹ ਆਪਕੀ ਨਜ਼ਰ ਹੈ ਜੀ। ਸ਼ਾਲਾ ਤੇਰਾ ਦਿਲ ਜਾਨੀ ਕਰੇ ਧੋਖਾ ਤੇਰੇ ਨਾਲ, ਸ਼ਾਲਾ ਤੇਰਾ ਦਿਲ ਜਾਨੀ, ਸ਼ਾਲਾ ਤੇਰਾ ਦਿਲ ਜਾਨੀ ਕਰੇ ਧੋਖਾ ਤੇਰੇ ਨਾਲ, ਤੈਨੂੰ ਪਤਾ ਲੱਗੇ ਹੁੰਦਾ ਦੁਖੀ ਦਾ ਕੀ ਹਾਲ। ਹਾਸਾ ਦੁਨੀਆ ਦਾ ਸ਼ਾਲਾ, ਹਾਸਾ ਦੁਨੀਆ ਦਾ ਸ਼ਾਲਾ ਤੇਰਾ ਪਿਆਰ ਬਣ ਜਾਵੇ। ਅੱਲਾ ਕਰੇ, ਅੱਲਾ ਕਰੇ। ਮੈਂ ਸਮਝਿਆ ਕਿਤੇ ਕਹਿਣ ਲੱਗੇ ਅੱਲਾ ਕਰੇ ਤੂੰ ਡਿੱਗੇ ਸੱਟ ਤੈਨੂੰ ਲੱਗ ਜਾਵੇ। ਬੜੀ ਬਾਤ ਹੈ ਜੀ, ਬੜੀ ਗਰਜ ਆਪਕੀ ਆਵਾਜ਼ ਮੇ ਹੈ ਔਰ ਮੈਨੇ ਪੂਰੇ ਸੌਂਗ ਮੇ ਆਪਕੀ ਤਰਫ ਨਹੀਂ ਗਰਜ ਚ ਕਿਹਾ ਮਹਿਕਮਾ ਮੌਸਮੀਆਤ ਹੀ ਚੜ ਦੇਖਿਆ ਜੇ ਫਿਰ ਬਾਬਾ ਜੀ ਦਾ ਕਰਾਮਾਤ ਬਾਬਾ ਘਰ ਨੀ ਰਹਿੰਦਾ। ਸਿਰਫ ਇਸ਼ਾਰਾ ਕਰਦੇ ਨੇ ਕਿ ਲਾ ਵੀ ਲੈਂਦੇ ਨੇ ਜਿੱਦਾਂ। ਅੱਛਾ ਮੂਨ ਜੀ, ਹਰ ਘਰਾਨਾ ਜਿਹੜਾ ਮੌਸੀਕੀ ਦਾ ਹੋਇਆ ਉਹਨਾਂ ਦੀ ਕੋਈ ਇੱਕ ਖਾਸੀਅਤ ਹੋਈ ਹੈ। ਪਟਿਆਲਾ ਵਾਲਿਆਂ ਦੀ ਤਾਨ ਬੜੀ ਮਸ਼ਹੂਰ ਹੈ ਜੀ ਜੀ, ਤੇ ਤੁਸੀਂ ਵੀ ਇਹ ਸਿੱਖੀ? ਮੈਂ ਤਾਨ ਸਿੱਖੀ, ਮੈਂ ਸਰਗਮ ਸਿੱਖੀ, ਬਟ ਜ਼ਿਆਦਾ ਜੋ ਪਿਓਰਿਟੀ ਮੈਂ ਜਿਹਨੂੰ ਦਿੰਦੀ ਸੀ ਜਾਂ ਮੇਰੇ ਉਸਤਾਦ ਜੀ ਮੇਰੇ ਕੋਲੋਂ ਕਵਾਉਂਦੇ ਸੀ ਉਹ ਜ਼ਿਆਦਾ ਸਰਗਮ 'ਤੇ ਹੁੰਦਾ ਸੀ, ਕਿਉਂਕਿ ਉਹ ਗਾਣੇ 'ਚ ਕਹਿੰਦੇ ਨੇ ਮੁਣਕਣੀਆਂ ਜੀ, ਮੁਰਕੀਆਂ, ਉਹ ਚੀਜ਼ ਜਿਹੜੀ ਹੈ ਉਹ ਤੁਹਾਡੇ ਸਰਗਮ ਤੋਂ ਪਹਿਲੇ ਆਉਂਦੀ ਹੈ, ਬਾਅਦ 'ਚ ਉਹਦੇ ਤੋਂ ਆਉਂਦੀ ਹੈ ਤੁਸੀਂ ਜਦੋਂ ਅਲਾਪ ਲਗਾਉਂਦੇ। ਹਾਂਜੀ, ਇੱਥੇ ਮੁਰਕੀਆਂ ਵਗੈਰਾ ਸਭ ਸਮਝਦੇ ਨੇ ਕਿਉਂਕਿ ਸਭ ਹੀ ਅਸੀਂ ਸਾਇੰਸ ਦੇ ਸਟੂਡੈਂਟ। ਬਾਬਾ ਜੀ ਕਿਹੜੇ ਸਟੂਡੈਂਟ ਨੇ? ਮੈਂ ਐਮਏ ਇਕਨੋਮਿਕਸ ਕਰ ਰਿਹਾ ਬੱਚੇ। ਤੇ ਜਿਨ੍ਹਾਂ ਨੇ ਰੂਹ ਅਫਜ਼ਾ ਪਾਇਆ ਆ ਲੋਕ ਕਲਾਸ ਗਾਣਿਆਂ ਦੇ ਜਾਣ ਨਾ। ਬਾਬਾ ਜੀ ਬੜੇ ਸੁਰੀਲੇ ਨੇ ਮਾਸ਼ਾਅੱਲਾ। ਅੱਛਾ ਮੂਨ ਜੀ, ਅਕਸਰ ਮੈਂ ਜਿੰਨਾ ਸਾਡੇ ਕੋਲ ਸਿੰਗਰ ਹਜ਼ਰਤ ਆਉਂਦੇ ਨੇ ਮੈਂ ਉਹਨਾਂ ਕੋਲ ਇੱਕ ਸਵਾਲ ਕਰਦੀ ਹੁੰਦੀ ਹਾਂ ਜੀ ਜੀ, ਕਿ ਤੁਸੀਂ ਜਿੰਨਾ ਸ਼ੋਅ ਕਰਦੇ ਵੇ ਤਾਂ ਸ਼ੋਅ ਦੇ ਵਿੱਚ ਤੁਸੀਂ ਆਪਣਾ ਬੜਾ ਬੈਗ ਵੱਡਾ ਥੇਲਾ ਗਿਣ ਕੇ ਵੇਂਦੇ ਹੁੰਦੇ ਵੇ ਜਿਹਦੇ ਕਰਮਾਂ ਦੇ ਛੱਟੇ ਆਉਂਦੇ ਨੇ? ਨਹੀਂ, ਇਹਨਾਂ ਸਰਾਣੇ ਦਾ ਗਲਾਫ ਲਾਇਆ ਹੁੰਦਾ ਉਹਦੇ 'ਚ ਪਾਉਂਦੇ ਨੇ ਕਰਮਾਂ ਦੇ ਛੱਟੇ। ਨਹੀਂ, ਇਹਨਾਂ ਦਾ ਜਿਹੜਾ ਢੋਲ ਦਾ ਬੈਗ ਨਹੀਂ ਹੈਗਾ ਉਹ ਮੈਂ ਲੈ ਕੇ ਜਾਂਦੀ ਹੁੰਦੀ ਹਾਂ। ਅੱਛਾ, ਇਹ ਇੱਧਰ ਹੀ ਸਾਰੀ ਗੁਫ਼ਤਗੂ ਆ ਰਹੀ। ਮੈਂ ਇਹ ਆਪ ਸੇ ਪੁੱਛਣਾ ਚਾਹ ਰਹਾ ਹੂੰ ਕਿ ਆਪਨੇ ਸੀਨ ਇਤਨੇ ਹੈ ਮੈਂ ਕਿਆ ਕਰੂੰ, ਕਹਤੇ ਹੈ ਜੀ ਇਨਕੇ ਲੀਏ ਅੱਛੀ ਸ਼ਕਲ ਕੋ ਸਜਨੇ ਕੀ ਜ਼ਰੂਰਤ ਕਿਆ ਹੈ, ਹਾਏ ਹਾਏ ਸਾਦਗੀ ਵੀ ਤੋ ਕਿਆਮਤ ਕੀ ਅਦਾ ਰਖਤੀ। ਟੂਰ ਤੋ ਆਪਨੇ ਕਾਫੀ ਸਾਰੇ ਸਿੰਗਰੋਂ ਕੇ ਸਾਥ ਕੀਏ, ਨਜ਼ਰਾ ਭੱਟੀ ਸਾਹਿਬ ਕੇ ਸਾਥ ਕੀਆ ਆਪਨੇ ਟੂਰ? ਵੋ ਕੌਣ ਹੈ? ਹਾਏ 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 ਭੱਟੀ ਸਾਹਿਬ ਤੁਹਾਡੇ ਕੰਮ ਚ ਬਰਕਤ ਨਹੀਂ ਹੈ, ਕੀ ਵਜ੍ਹਾ? ਅੱਛਾ, ਇਹ ਜੋ ਇਤਨੇ ਲਾਫਟਰ ਆ ਰਹੇ ਹੈ ਮੇਰੇ ਕੰਮ ਕੀ ਬਰਕਤ ਕੀ ਵਜ੍ਹਾ ਸੇ ਆ ਰਹੇ ਹੈ? ਉਹਨਾਂ ਦੀ ਨਿਸ਼ਾਨੀ ਹੈ ਮੂੰਹ ਨਾਲ ਜੁੱਤੀ ਸੋਹਣੀ ਹੁੰਦੀ। ਆਪ ਕਿਆ ਮਹਿਕਮਾ ਜੁਗਤਿਆਲੋਜੀ ਸੇ ਆਈ ਹੈਂ? ਦੇਖਿਏ ਮੈਨੇ ਆਪਕੋ ਪਹਿਲੇ ਕਿਹਾ ਹਮ ਵੀ ਆਪ ਹੈਂ।
ਬੜਾ ਮਜ਼ਾ ਆਇਆ, ਕਿਆ ਸੁਰੀਲਾ ਗਾਇਆ ਤੁਸੀਂ ਜੀ ਜੀ। ਥੋੜੀ ਦੇਰ ਪਹਿਲੇ ਤੁਸੀਂ ਜ਼ਿਕਰ ਕੀਤਾ ਭੰਗੜੇ ਦਾ ਵੀ ਜੀ, ਬਿਲਕੁਲ। ਅਜ਼ਰਾ ਇੱਕ ਭੰਗੜੇ ਵਾਲਾ ਗਾਣਾ ਹੋ ਜੇ, ਸਾਡਾ ਬਾਬਾ ਨਾਗੀ ਜੀ ਬਹੁਤ ਅੱਛਾ ਭੰਗੜਾ ਪਾਉਂਦਾ ਜੀ। ਦੇਖਤੀ ਆਖੋ ਸੁਣਤੇ ਕਾਨੋ ਕੋ ਇਨਕਾ ਸਲਾਮ। ਆਮੀਨ। ਔਰ ਅਭੀ ਯੇ ਅਭੀ ਢੋਲ ਪਲੇ ਕਰੇਂਗੇ ਕਿਸਕੇ ਸਾਥ ਸਰ? ਆਪਕੇ ਸਾਥ। ਅੱਛਾ, ਵੋ ਭੱਟੀ ਸਾਹਿਬ ਯੇ ਤੋ ਨਹੀਂ? ਨਹੀਂ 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 ਜੀ, ਨਹੀਂ ਉਹ ਹੋਰ ਹੈ, ਨਹੀਂ ਹੈਗੇ। ਅੱਛਾ, ਉਹ ਕੋਈ ਹੋਰ ਨੇ ਜੀ। ਹਾਂ, ਨਜ਼ਰਾਂ ਭੱਟੀ ਪਹਿਲੇ ਪੁੱਛ ਲੈ ਕਿਹੜਾ ਉਹਦੇ ਸਾਹਮਣੇ ਭੱਟੀ। ਮੈਂ ਉਹਨਾਂ ਨੂੰ ਆਪਣਾ ਵਿਖਾ ਰਿਹਾ ਵੀ ਇਹਦੇ 'ਚ ਗਾਉਣਾ ਹੈ। ਮਰਨ ਵਾਲਾ ਹੋ ਗਿਆ, ਉਰਲੇ ਬਾਬੇ ਦੀ ਗੱਲ ਏ। ਚਲਾਂਗੀ ਪੱਖੀਆਂ ਫਿਰ ਬੜਾ ਕੁਝ ਕਹਿਣਗੀਆਂ ਮਾਹੀ ਆਵੇਗਾ ਮੈਂ ਫੁੱਲਾਂ ਨਾਲ ਧਰਤੀ ਸਜਾਵਾਂਗੀ ਅੱਜ ਸੋਚਨੀ ਆ ਕੀ ਕੀ ਗੱਲ ਕਹਿਣੀ ਏ ਅੱਜ ਸੋਚਨੀ ਆ ਅੱਜ ਸੋਚਨੀ ਆ ਕੀ ਕੀ ਗੱਲ ਕਹਿਣੀ ਏ ਉਹਨੇ ਦੱਖਣਾ ਤੇ ਹੋਸ਼ ਕਦੋਂ ਰਹਿਣੀ ਏ ਕੁੰਡ ਚੱਲਾਂਗੀ ਪੱਖੀਆਂ ਚੱਲਾਂਗੀ ਪੱਖੀਆਂ ਫਿਰ ਬੜਾ ਕੁਝ ਕਹਿਣਗੀਆਂ ਆਖੀਆਂ ਮਾਹੀ ਆਵੇਗਾ ਮਾਹੀ ਆਵੇਗਾ ਮਾਹੀ ਆਵੇਗਾ ਬਾਤ ਹੈ ਜੀ ਕਿਆ ਬਾਤ ਹੈ ਲੈ ਜੀ ਇਨਕਾ ਸਭਸੇ ਜ਼ਿਆਦਾ ਅੱਛਾ ਸਟੈਪ ਥਾ ਭੱਟੀ ਸਾਹਿਬ ਚੰਗਾ ਲੱਗਣਾ ਬੁੱਢੂ ਤੋਂ ਬੁੱਢੂ ਕਿੱਥੇ ਕਿੱਥੇ ਖਜਲ ਹੁੰਦੇ ਰਹੇ ਹੋ ਬੋਲੀ ਤਾਂ ਹੀ ਪਤਾ ਹੈ ਮੁੱਢੂ ਤੋਂ ਇਹੀ ਤੇ ਸੁਣਿਆ ਇਹ ਭੱਟੀ ਨਹੀਂ ਸੁਣਿਆ ਵਾਹ ਤੁਸੀਂ ਬਹੁਤ ਇੰਜ ਨਾ ਕਰੋ ਤੁਹਾਡੀ ਘੜੀ ਕਾਫੀ ਖੁੱਲੀ ਪਤਾ ਨਹੀਂ ਵੱਡੀ ਭੈਣ ਦੀ ਪਾ ਕੇ ਆਏ ਮੈਂ ਪਤਾ ਹੈ ਮੈਨੂੰ ਨਾ ਖੁੱਲੀਆਂ ਅੱਛੀਆਂ ਲੱਗਦੀਆਂ ਚੀਜ਼ ਅੱਛਾ ਹਾਂ ਤੁਸੀਂ ਵੀ ਖੁੱਲੇ ਕਰਕੇ ਬੈਠੇ ਹੁੰਦੇ ਨਾ ਜ਼ਿਆਦਾ ਅੱਛੇ ਲੱਗਦੇ ਸ਼ੋਅ ਦੀ ਡਿਮਾਂਡ ਹੀ ਐਵੇਂ ਤੁਸੀਂ ਸਦਾ ਹੈ ਨਾ ਅੱਜ ਮੈਨੂੰ ਜਿੱਡਾ ਅੱਛਾ ਮੌਸਮ ਸੀ ਸਦਾ ਵੀ ਤੁਸੀਂ ਮੇਰੇ ਕੋਲ ਹੀ ਇਹਦੀ ਓਡੀ ਵੱਡੀ ਜਜ਼ਾ ਵੀ ਮਿਲ ਰਹੀ ਤੁਹਾਨੂੰ ਇਹਦੇ ਕੋਲ ਬੈਠਣਾ ਬੁੱਢੂ ਖੁੱਲੇ ਹੋ ਜਾਓ ਯਾਰ ਇਹ ਕੀ ਹੈ ਬੁੱਢੂ ਤੋਂ ਹੈ ਚਲੋ ਖੈਰ ਬਰਹਾਲ ਚਲੋ ਹੁਣ ਤੁਸੀਂ ਅਗਰ ਗਾਣਾ ਸੁਣਾਓਗੇ ਸਾਡੇ ਐਂਕਰ ਨੇ ਫਰਮਾਇਸ਼ ਕੀਤੀ ਤੇ ਮੇਰਾ ਖਿਆਲ ਮਾਹੌਲ ਹੋਰ ਖੂਬਸੂਰਤ ਹੋ ਜਾਏਗਾ ਓ ਮਾੜਾ ਹੈ ਤਾਂ ਮਾੜਾ ਸਹੀ ਯਾਰ ਜੋ ਹੈ ਕੁਝ ਵੀ ਉਹ ਹੋਵੇ ਸਾਡਾ ਪਿਆਰ ਜੋ ਹੈ ਕਿਉਂ ਮਾਏ ਦਾ ਕਿਉਂ ਢੋਲੇ ਦਾ ਗਿੱਲਾ ਕਰਾਂ ਮੈਂ ਤਾਂ ਲੱਖ ਵਾਰੀ ਬਿਸਮਿਲਾ ਕਰਾਂ ਹਾਏ ਬਿਸਮਿਲਾ ਕਰਾਂ ਬਿਸਮਿਲਾ ਉਹ ਬਿਸਮਿਲਾ ਕਰਾਂ ਚੰਗੇ ਹੋਵਨ ਯਾਰ ਤੇ ਹਰ ਕੋਈ ਸੜਦਾ ਏ ਇਹ ਸੜਨ ਵਾਲੀ ਗੱਲ ਉਧਰ ਵੀ ਹੋ ਸਕਦੀ ਏ ਸ਼ਹਿਰ ਮੇਰੇ ਨਨ ਲੜਦਾ ਏ ਸਾਡਾ ਤਾਂ ਉਹ ਮਾਈ ਸਰਦਾਰ ਜੋ ਹੈ ਵਾਹ ਕੁਝ ਵੀ ਉਹ ਹੋਵੇ ਸਾਡਾ ਪਿਆਰ ਜੋ ਹੈ ਕਿਉਂ ਮਾਏ ਦਾ ਕਿਉਂ ਢੋਲੇ ਦਾ ਗਿੱਲਾ ਕਰਾਂ ਮੈਂ ਤਾਂ ਲੱਖ ਵਾਰੀ
ਮੁੱਢੂ ਤੋਂ सारे रंग पंजाब दे और आपके आने से बड़े खूबसूरत रंग जमे हैं। क्या आपने कभी सोचा था कि नजरा भट्टी से मुलाकात होगी? क्या सवाल कर लिया कभी ख्वाबों में या कुछ? वो भी हुकूमत अधूरी बन जाती है। और वो अपने लोगों सैफ अली कंसीव कर बैठी और खाना मेनू बहुत अच्छा लगता खाना। हां जी खाना, फिर उस बाद गाना बनाना। खांदे पींदे करदे हो लेकिन कई चीज शौक नाल खांदे हो? मैं सब खा लैंदी हां मगर करेले गोश्त। सर्दी आ लैन दो बस कड्डिया तड़का ला लिया फिर ओही उते आ जाओ कोई डिशा भी आई है जी। डिशा भी इतनी है कि सण उन्होंने बेचतियां ने नहीं हल्की जी ना पिंडी गोश्त नाल। सुभान अल्लाह लख लानत तेरी जात पे। मैं बह जांदा पिंडी गोश्त दी बेअदबी हो जानी सी। अच्छा हुन डिशा खत्म थी गई हुन बह हुन बह जाओ। अच्छा मोहन जी ए दसो तुसा जी मैं मैडम दी गल कीती है मैडम नूरजहां साहिबा दी उन्हां दे एक्सप्रेशन दी गल कीती है ਤੁਹਾਨੂੰ ਕਿਹੜਾ ਗਾਣਾ ਉਹਨਾਂ ਦਾ ਪਸੰਦ ਹੈ ਐਕਸਪ੍ਰੈਸ਼ਨ ਦੇ ਨਾਲ? ਗਾਣੇ ਤੇ ਇੱਕ ਤੋਂ ਇੱਕ ਵੱਧ ਨੇ ਜੀ ਜੀ। ਉਹਨਾਂ ਦਾ ਇੱਕ ਗਾਣਾ ਪਰਸਨਲੀ ਅੱਛਾ ਲੱਗਦਾ ਜਦੋਂ ਹੋਲੀ ਜੀ ਲੈਣਾ ਮੇਰਾ। ਵਾਹ ਵਾਹ ਇਹ ਜਰਾ ਸੁਣਾ ਦਿਓ ਪਲੀਜ਼। ਸੁਣੀਏ ਤੂੰ ਕੂਕ ਮੇਰੀ ਸੁਣ ਕਦੀ ਹੂਕ ਵੇ ਸੁਣ ਕਦੀ ਹੂਕ ਵੇ। ਕੀ ਬਾਤ ਹੈ ਮੇਰੇ ਨਾਲ ਇਹੋ ਜਿਹਾ ਕਰਨਾ ਸਲੂਕ ਵੇ ਜਿੰਦੜੀ ਮਲੂਕ ਐਡੀ ਕੁੱਟ ਕੇ ਨਾ ਫੜ ਮੇਰੀ ਬਾਂਹ ਮੈਂ ਥਾਂ ਮਰ ਜਾਨੀਆਂ ਵੇ ਮੈਂ ਥਾਂ ਮਰ ਜਾਨੀਆਂ ਹਾਏ ਹਾਏ ਜਦੋਂ ਹੋਲੀ ਜਈ ਲੈਣਾ ਮੇਰਾ ਨਾਂ ਜਦੋਂ ਹੋਲੀ ਜਈ ਲੈਣਾ ਮੇਰਾ ਨਾਂ ਮੈਂ ਥਾਂ ਮਰ ਇਥੋਂ ਸਾਫ ਲਾਓ ਜੇ ਗਾਲਾਂ ਕੱਢਣ ਤੇ ਕੀ ਹੋਵੇ। ਅੱਛਾ ਮੂਨ ਸਾਹਿਬਾ ਹਰ ਘਰਾਣੇ ਦੀ ਗਾਇਕੀ ਦਾ ਅੰਦਾਜ਼ ਮੁਖਤਲਿਫ ਹੈ। ਕੋਈ ਖਿਆਲ ਦੀ ਗਾਇਕੀ ਕੋਈ ਤੁਰਬਤ ਗਾਉਂਦੇ ਨੇ ਕਿਰਾਨਾ ਘਰਾਨਾ ਕਸੂਰ ਦਿੱਲੀ ਸ਼ਾਮ 84 ਸਭ ਦੀ ਗਾਇਕੀ ਮੁਖਤਲਿਫ ਹੈ ਜੀ। ਅਤੇ ਜ਼ਰਾ ਕੋਈ ਤਾਨ ਪਲਟਾ ਸਾਨੂੰ ਪਟਿਆਲੇ ਵਾਲਾ ਜ਼ਰਾ ਦਿਖਾ ਦਿਓਗੇ ਸੁਣਾ ਦਿਓਗੇ? ਇਹ ਖਿਆਲ ਹੈ ਜਿਹੜਾ ਮੈਂ ਉਸਤਾਦ ਜੀ ਕੋਲੋਂ ਸਿੱਖਿਆ ਸੀ। ਆਈ ਕਵਨ ਬਨ ਕਵਨ ਬਨ ਆ ਸੁਨਰ ਮਰੇ ਮੋਸੇ ਗੈਲ ਕਰਤ ਦਸਨ ਚਮਕ ਤਕਰਾ ਬਨ ਆਈ ਕਵਨ ਬਨ ਆਈ ਕਵਨ ਬਨ। ਵਾਹ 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 ਵਾਹ।
ਸੁਭਾਨ ਅੱਲਾਹ ਬਾਜੀ ਬਕਾਇਦਾ ਘਰਾਨੇ ਦੀ ਸ਼ਕਲ ਨਜ਼ਰ ਆਈ ਪਟਿਆਲਾ ਜੀ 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 ਅੱਜ ਸਾਡਾ ਜੀ ਨਜ਼ਰ ਨਹੀਂ ਆਉਣ ਡਿਆ ਅਲੀ ਅਬੈਸ ਅਲੀ ਅਬੈਸ ਅੰਗਰੇਜ਼ੀ ਬੋਲਣ ਵਾਲਾ ਕੀ ਬਾਤ ਹੈ ਜੀ ਪੜਿਆ ਲਿਖਿਆ ਮੁੰਡਾ ਸਾਡਾ ਜੀ ਅਲੀ ਅਬੈਸ ਵੀ ਇੱਥੇ ਹੀ ਹੈ ਅਲੀ ਅਬੈਸ ਦਾ ਵੀ ਗਾਣਾ ਸੁਣਨੇ ਆ ਜੀ ਅਲੀ ਅਬੈਸ ਕਾਲੇ ਰੰਗ ਦਾ ਬਾਨਾਏ ਦੁਖੀਆਂ ਬੰਦਿਆਂ ਦਾ ਦੱਸ ਕਿਹੜਾ ਠਿਕਾਣਾ ਏ ਦੁਖੀਆਂ ਬੰਦਿਆਂ ਦਾ ਦੱਸ ਕਿਹੜਾ ਠਿਕਾਣਾ ਏ ਸੁਖੀਆਂ ਨੂੰ ਦੁਖੀ ਯਾਦ ਕਰਦੇ ਨੇ ਆਖੀ ਜਾ ਕੇ ਸੁਖੀਆਂ ਨੂੰ ਦੁਖੀ ਯਾਦ ਕਰਦੇ ਨੇ ਸਾਡਾ ਪਿਆਰ ਭੁਲਾਣਾ ਨਾ ਸਾਨੂੰ ਭਾਵੇਂ ਭੁੱਲ ਜਾਣਾ ਸਾਡਾ ਪਿਆਰ ਭੁਲਾਣਾ ਨਾ